बिस्मिल्लाहिर्रहमानिर्रहीम, अस्सलाम वालेकुम मेरे बहन भाई, लेकिन पीछे पीछे तो बात रखी तो अपना चैनल मेरा अपनी फैमिली लोग चैनल सब्सक्राइब नहीं किया सब्सक्राइब करो, जो बेल आइकन का बटन भी प्रेस करो साड़ी हर वीडियो नोटिफिकेशन मेरे बहन भाई का बार वक्त पहुँचता रहे। अच्छा जी, आज की वीडियो कुछ इस तरह की है। सुबह हो चुकी है, अलहमदुल्ला अलहमदुल्ला, अल्लाह पाक का बड़ा शुक्र है, सुबह हो गई है तो अल्लाह का शुक्र भी हूँ उन्होंने उजमान उठाया वा, उजमान उठा के आई हैं तो उजमान की तबीयत जी काफ़ी खराब हुई हुई सी, तो हूँ उठा के आई हैं क्योंकि अब है एतवार, बच्चों ने भी छुट्टी है तो हम उजमान बच्चों वास्ते नाश्ता बना रही है क्योंकि छाड़े वगैरह जो सारे उपरों धोए थे तो वह भैन ने जाना वा, तो कहीं सी भाजी में तेन झाड़ के ना सारिया पेटियां तो उत्तर छाड़े पा के दे जानी हैं तो आँदी है तो फिर तो छाड़े पाने, फिर मैं उसमें कहीं सी मैं तेन इधर ही नाश्ता नाश्ता दे जानी हाँ, तो नाश्ता दे के जाती फिर नाश्ता भी करते हैं, तो छाड़े जो सुके पे उतारते कल फूल गई सी तो फिर वह भी लाने, तो सारे फिर जो इंशाल्लाह मैं अज अपने बहन भाइयों ने काम करूँगा जो काम करा करावगी तो इंशाल्लाह अपने बहन भाइयों जरूर शेयर करूँगी। अल्लाह ताला मेरे बहन भाइयों तंदुरुस्ती दे, सेहत दे, अपने समान च रखे, आमीन आमीन समीन। तो जी मेरी यूट्यूब फैमिली मैंने देखती, मैं प्यार मुहब्बत करती, इन्हों का दिल का शुक्रिया, क्योंकि मेरी धीं भैन मेरे इतना सपोर्ट करी, अल्लाह तला उन्होंने सबनों अपने कारोबार च माल लें, रिजक दे रिजक बरकत अता फरमावे, आमीन आमीन समीन। तो हम मैं बेनी बारह छाड़ो लै छाड़े ला के तो उन्होंने चिकनू भी आ जाती है, तो क्योंकि वह भी जारी होर किसी के घर मेहनत कर जाती है, किसी बाजी उधर होकर फिर मैं आनी हाँ तो छाड़े ला के लिया, तारते फोले हुए तो कुछ उजमान उपर छत देते हो दुबारा के फोले हुए तो उधर भी लैके आने, तो मैं चल एक बार ना साफ सुथरा चल जाना वा, कल कल परसों तुम चल जाना वा, तो फिर ना लेना मैं चलो एक सुथरा हो जाए, घट्टा मिट्टी बहुत ज्यों से चले गए हैं, घट्टा मिट्टी बहुत ज्यादा समान देते पाया हुआ है, मेरी भैन भाइयों ने पता अगर सारा समान लै गए करके इंशाला मेरे भैन दुआवें दुआवें के ना सा घर वो कंप्लीट होगा, तो छत्ता तीन माशाला पहुँच गया वा, तो छत्ता ती हो गया वा, तो इंशाला हम मेरे भैन भावों की सपोर्ट के नाल छत्ता का इंतजाम होगा, तो फिर उस तो बाद फिर समान घर पूरा तैयार हो जाए फिर समान चक कर जावे, तो इंशाला फिर जो अगला सीन हो इंशाला मैं अपने भैन भावों से कर दी। चादर मंजिया चार पाइया तो पाने वाली तो छाड़े सारे धो के पाए हुए से ला ले सुक गए तारते पाए हुए से चादर मंजिया दिया पेटियां दिया छाड़े कुछ उधर उजमान फोले हुए उधर भी ला के लिया। अंडे जंगाए अंडे मेरे भैन भाई इतने महंगे दर्जन मंगाई सी अंडे की 35 रुपए का अंडा, इसे तो मैं कहनी मैं मुर्गा नहीं कर दिता भी चल मैं मुर्गियों लिया के घर रखू निके निके बच्चे आ तो बच्चों वास्ते खाने देने जरूरत पैंती है, इस बार कहती 35 रुपए का हमने इन्ना सियाल सर्दी नहीं आई तो 35 रुपए का अंडा हो गया तो गांह की फुल सर्दी में भी तुम लगता तो 40-50 रुपए का हो जाना वहाँ अंडा, तो हम अंडे उतम ले आल के ना मंगवाए से इतने मतलब डॉक्टर ने दसा सी अंडा भी खाया करो, तो जिदन जाना उदन जाते फिर ना दर्जन डेढ़ जाऊँगी ना बच्चे भी खा लेने ना बड़ियां भी खा लेंगे तो उन्होंने वास्ते भी चल लैके जाऊँगी तैबा की तैबा का फोन आया खाला जी हूं का कहते ना दूसरा मरियम दूसरा मरियम कहनी मरीजा जितों तू देसी मसर लिया उतो मेरे देसी मसर लिया के क्यों तैबा बेट की शादी है ना तो फिर जब शादी सब बुला फिर जाना पैना वा तो फिर कहीं दिन मसल लै ही 2 किलो तो फिर नाश्ता करके जो काम कुम करके तो सामने बैठ के कोई पुछ के आई जो मेरी भैन बनी हुई है उन्होंने पुछदी हाँ जो अंडा उधर लग गए भी मसल 2 किलो फिर उन्होंने वास्ते जो शादी तक जाते लैके जावे फिर छिले नहीं उन्होंने छिल के फिर मैं अपने भैन भरा छिले। देखो जी वो पौधे जोड़े ना किदा इदा गमलाए खड़े धुप की जरूरत इन्ना गमलों पौधे भी जोड़े खत्म होए हुए हूँ शाहद आऊगा तो आके फिर इन्हों पौधे होर लिया के लाऊगा कहते ना माली तो बगैर कोई हाल नहीं है माली तो बगैर माली है नहीं घर
ਪੌਦੇ ਵਾਲਾ ਸਾਂਭਣ ਵਾਲਾ ਅਤੇ ਵੇਖ ਪੌਦੇ ਕਿਸ ਤਰ੍ਹਾਂ ਹੋਏ ਹੋਏ ਆ। ਅੱਛਾ ਜੀ, ਦੂਸਰਾ ਨਾ ਸੁਬਹਾ ਨਾਸ਼ਤਾ ਉਸ ਮੈਂ ਹਲਕਾ ਫੁਲਕਾ ਕਰਾਤਾ ਸੀ ਅਤੇ ਹੁਣ ਖਾਣਾ ਬੰਦ। ਅੱਛਾ ਜੀ, ਮੈਂ ਦੂਸਰਾ ਨਾ ਖਾਣਾ ਵੀ ਖਾ ਲਿਆ, ਖਾਣਾ ਖਾ ਕੇ ਮੈਂ ਆਪਣੀ ਮੈਡੀਸਿਨ ਖਾ ਕੇ ਹਟੀ ਹਾਂ ਅਤੇ ਜ਼ਖਮ ਕੁਛ ਬਿਹਤਰ ਵੀ ਆ ਅਤੇ ਕੁਛ ਨਹੀਂ ਬਿਹਤਰ ਹੈਗਾ। ਅੱਲਾ ਤਾਲਾ ਕੋਈ ਨਹੀਂ ਹੌਲੀ ਹੌਲੀ ਆਰਾਮ ਦੇ ਦੂੰਗਾ ਅਤੇ ਅੱਲਾ ਪਾਕ ਸਭ ਨੂੰ ਤੰਦਰੁਸਤੀ ਦੇਵੇ, ਸਿਹਤ ਦੇਵੇ, ਜਿੰਨੀ ਮੇਰੀ ਤਮਾਮ ਜੋ ਫੈਮਿਲੀ ਮੈਨੂੰ ਦੇਖਦੀ ਹੈ ਅੱਲਾ ਤਾਲਾ ਸਭ ਨੂੰ ਆਪਣੇ ਜ਼ੁਬਾਨ 'ਚ ਰੱਖੇ। ਆਮੀਨ ਆਮੀਨ ਸੁਮਾ ਆਮੀਨ। ਅਤੇ ਅੱਛਾ ਜੀ, ਛਾੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਪੇਟੀਆਂ ਦੇ ਕਵਰ ਧੋਤੇ ਸੀਗੇ ਅਤੇ ਪੇਟੀਆਂ ਦੇ ਕਵਰ ਜਿਹੜੇ ਇਹਨੂੰ ਭੈਣ ਆਈ ਸੀਗੀ ਆ ਕੇ ਸਾਰੇ ਉੱਤੇ ਮੈਨੂੰ ਕਵਰ ਪਵਾ ਗਈ ਆ ਪਾ ਕੇ ਕਵਰ 'ਤੇ ਤਿੰਨ ਚਾਰ ਪਾਈਆਂ ਜਿਹੜੀਆਂ ਧੋਤੀਆਂ ਸੀਗੀਆਂ ਉਹਨਾਂ 'ਤੇ ਵੀ ਚਾਦਰਾਂ ਵਿਛਾ ਦਿੱਤੀਆਂ ਅਤੇ ਇਹਨਾਂ ਦੇ ਬੂ ਆਏ ਹੁਣ ਵਲੀਮਾ ਖਾ ਕੇ ਅਤੇ ਉਹ ਸ਼ਾਦੀ 'ਤੇ ਗਏ ਹੋਏ ਸੀਗੇ ਅਤੇ ਵਲੀਆ ਉੱਥੇ ਸਾਡੇ ਜਿਹੜੇ ਪਹਿਲੇ ਜਿੱਥੇ ਅਸੀਂ ਰਹਿੰਦੇ ਗਏ ਹਮਸਾਇਆਂ ਨੇ ਵੀ ਸ਼ਾਦੀ ਸੀ ਉਹਨਾਂ ਦੇ ਬੇਟੇ ਦੀ ਵੱਡੇ ਵੱਡੇ ਦੀ ਉਹਨਾਂ ਨੂੰ ਬੁਲਾਇਆ। ਹਾਂਜੀ ਬੁਲਾਇਆ ਸੀਗਾ ਫਿਰ ਕਹਿੰਦੇ ਸੀ ਵੀ ਤੁਸੀਂ ਆਏ ਹੋਏ ਆ ਤਾਂ ਹੁਣ ਤੁਸੀਂ ਆਉਣ ਨਹੀਂ ਡਏ ਹੈਗੇ ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਚੱਲ ਤੁਸੀਂ ਇਕੱਲੇ ਚੱਲ ਜਾਓ ਇਕੱਲੇ ਜਾ ਕੇ ਦਾਵਤ ਖਾ ਆਵੋ। ਨਹੀਂ ਨਹੀਂ ਇਤਰਾਜ਼ ਕਰਦੇ ਸੀ, ਮੈਂ ਕਿਹਾ ਭਾਈ ਉਹਨੂੰ ਦੱਸਿਆ ਮੈਂ ਕਿਹਾ ਭਾਈ ਅੱਛਾ ਤੁਹਾਡੀ ਭੈਣ ਦੀ ਮੈਂ ਕਿਹਾ ਤਬੀਅਤ ਖਰਾਬ ਨਹੀਂ ਆ ਸਕਦੀ ਹੈ ਜੀ। ਅੱਛਾ ਉਹਨਾਂ ਨੂੰ ਪਤਾ ਆਈ ਹੋਈ? ਹਾਂ ਉਹਨਾਂ ਨੂੰ ਪਤਾ ਤਾਂ ਕਹਿੰਦਾ ਤੁਸੀਂ ਬੱਚੇ ਕਿਉਂ ਲੈ ਕੇ ਆਏ ਤੂੰ? ਅੱਛਾ ਕੱਲ੍ਹ ਵੀ ਨਹੀਂ ਆਏ ਤੁਸੀਂ ਕਹਿੰਦਾ, ਮੈਂ ਕਿਹਾ ਕੱਲ੍ਹ ਫਿਰ ਨਹੀਂ ਆ ਸਕੇ ਅਸੀਂ। ਹਾਂਜੀ ਅੱਜ ਆ ਗਏ। ਸ਼ਾਦੀ ਹੋ ਜਾਂਦੀ ਆ, ਬਹੂਆਂ ਅੱਛੀਆਂ ਆ ਜਾਣ, ਬੇਟੇ ਅੱਛੇ ਹੋਣ ਤੇ ਜ਼ਿੰਦਗੀ ਜਿਹੜੀ ਸੋਹਣੀ ਨਿਭ ਜਾਂਦੀ ਆ। ਕੱਲ ਦਾ ਵੀ ਲੈਣ ਦੇਣ ਮਾਜੀ ਨੂੰ ਭੇਜ ਜਾਂਦਾ। ਅੱਛਾ ਲੈਣ ਵੇਹਣ ਦਾ। ਚਲੋ ਅੱਲਾ ਖੈਰ ਕਰੇ। ਕੁੜੀ ਨੂੰ ਵੀ ਸਲਾਮੀ ਪਾਤੀ, ਮੁੰਡੇ ਨੂੰ ਵੀ ਸਲਾਮੀ ਪਾਤੀ, ਨਿਆਂਦਾ ਵੀ ਪਾਇਆ, ਨਿਆਂਦਾ ਵੀ ਪਾਇਆ। ਮੇਰੇ ਭੈਣ ਭਈਆ ਦੇਖੋ ਚਾਹਤ ਨਾਲ ਕੋਈ ਸਾਦਾ ਵਾ ਤੇ ਜਾਣਾ ਚਾਹੀਦਾ ਵਾ ਤੇ ਭਾਵੇਂ ਅਸੀਂ ਦੂਰ ਵੀ ਚਲੇ ਗਏ ਤੇ ਫੇਰ ਵੀ ਉਹਨਾਂ ਨੇ ਚਾਹਤ ਸੀ ਸਾਨੂੰ ਦੂਰੋਂ ਵੀ ਸੱਦਿਆ। ਗੰਢ ਭੇਜੀ ਜੀ? ਹਾਂਜੀ ਗੰਢ ਭੇਜੀ ਸੀ ਤੇ ਹੁਣ ਵਲੀਮਾ ਅੱਜ ਖਾਏ ਆ ਮਾਸ਼ਾਅੱਲਾ ਉਹਨਾਂ ਦਾ ਖਾ ਕੇ ਆ ਕੇ ਤੇ ਆਉਂਦੇ ਲੈ ਕੇ ਆਏ ਆ ਸਾਡੇ ਵਾਸਤੇ ਜਲੇਬੀਆਂ ਬੱਚਿਆਂ ਵਾਸਤੇ ਤੇ ਮੈਂ ਉਹਨਾਂ ਨੇ ਕਿਹਾ ਸੀ ਮਾਮਾ ਆਪਣੀ ਨੂੰ ਕਹਿ ਕੇ ਆਓ ਵੀ ਚਾਹ ਬਣਾਵੇ ਤੇ ਚਾਹ ਦੇ ਨਾਲ ਫਿਰ ਤੁਹਾਨੂੰ ਮੈਂ ਦੇਵਾਂ ਜਲੇਬੀਆਂ। ਛੇ ਮਿੰਟ ਪੈਸੇ ਮੰਗਦੇ ਸਵੇਰੇ, ਮੈਂ ਕਿਹਾ ਦਰਜੇ ਨੇ ਤੁਹਾਨੂੰ ਪੈਸੇ ਮੰਗਦਾ ਜਲੇਬੀਆਂ ਲਿਆ ਕੇ। ਇਹ ਸਾਡੇ ਟਿੰਡੇ ਵਾਲੀ ਪੁਲੀ ਆ ਇੱਥੇ ਕਿਉਂਕਿ ਪਹਿਲੇ ਪਹਿਲੇ ਸ਼ੁਰੂ ਸ਼ੁਰੂ ਬਹੁਤ ਟਿੰਡੇ ਹੁੰਦੇ ਸੀ ਵੀ ਉਸ ਟਿੰਡੇ ਵਾਲੀ ਪੁਲੀ ਤੇ ਇੰਨੇ ਟਿੰਡੇ ਵਾਮ ਨੇ ਵੀ ਖਰੀਦਦੇ ਸੀਗੇ ਨਾ ਉਹ ਟਿੰਡੇ ਵਾਲੀ ਪੁਲੀ ਵਾਈ ਦੀ ਆ ਤੇ ਇਹ ਟਿੰਡੇ ਵਾਲੀ ਪੁਲੀ ਦੀ ਜਲੇਬੀਆਂ ਵਾ ਮਾਸ਼ਾਅੱਲਾ ਬਹੁਤ ਪਿਆਰੀਆਂ ਵਾ ਉੱਥੇ ਦੀ ਤੇ ਮਸ਼ਹੂਰ ਜਲੇਬੀ ਆ ਤੇ ਬਰੀਕ ਬਰੀਕ ਜਲੇਬੀ ਬਣਾਉਂਦੇ ਤੇ ਸੋਹਣੀ ਜਲੇਬੀ ਬਣਾਉਂਦੇ ਆ ਕੋਈ ਮੋਟੀ ਨਹੀਂ ਹੈਗੀ ਦੇਖੋ ਮਿਠਾਈ ਵਾਲੀ ਜਲੇਬੀ। ਹਾਂਜੀ ਤੇ ਜੇ ਮੇਰੇ ਭੈਣ ਭਾਈਆਂ ਨੇ ਖਾਣੀ ਆ ਮਜ਼ੇਦਾਰ ਤੇ ਦੂਸਰਾ ਆ ਕੇ ਖਾ ਸਕਦੇ ਆ ਹੁਣ ਇਹਨਾਂ ਨੂੰ ਦਿੰਦੀ ਹੈ ਸਾਰੇ ਬੱਚਿਆਂ ਨੂੰ ਵੀ ਤੇ ਉਸਮਾ ਕਹਿੰਦੀ ਸੀ ਬੇਲੀ ਵੀ ਰੱਖੀ ਤੇ ਉਹਨੂੰ ਕਿਹਾ ਸੀ ਆ ਜਾ ਤੇ ਆ ਕੇ ਤੁਸੀਂ ਖਾ ਲਾ। ਮੰਮਾ ਉੱਤੇ ਆ ਕਹਿੰਦੀ ਮੇਰੇ ਵਾਸਤੇ ਭੇਜ ਦਿਓ ਉੱਤੇ। ਅੱਛਾ ਕਹਿੰਦੀ ਭੇਜ ਦਿਓ। ਹਾਂਜੀ ਤੇ ਖੱਟਾ ਮੇਰੇ ਭੈਣ ਭਈ ਇੰਨਾ ਕੀ ਚੜਿਆ ਹੋਇਆ ਸੀ ਬਹੁਤ ਜ਼ਿਆਦਾ ਸਾਰੀ ਸਾਫ਼ ਸਫਾਈ ਕੀਤੀ, ਛਾੜੇ ਸਾਰੇ ਧੋ ਕੇ ਪਾਏ, ਧੋ ਕੇ ਪਾਏ ਤੇ ਹੁਣ ਸਾਰਾ ਜਿਹੜਾ ਕੰਮ ਨਿਬੇੜ ਕੇ ਭੈਣ ਹੁਣ ਗਈ ਆ ਤੇ ਮੈਂ ਤਾਂ ਕੋਲ ਬੈਠੀ ਕਰਾਉਂਦੀ ਰਹੀ, ਮੈਂ ਕੱਲ੍ਹ ਕਰਨ ਜੋਗੀ ਹੈਗੀ ਸੀ, ਜੇ ਮੈਂ ਆਪ ਕਰਨ ਜੋਗੀ ਤਾਂ ਮੈਂ ਆਪ ਖੁਦ ਕਰ ਲੈਣਾ ਸੀਗਾ ਤੇ ਭਲਾ ਹੋਏ ਭੈਣ ਮੇਰੀ ਆਈ ਤਾਂ ਆ ਕੇ ਸਾਰਾ ਮੇਰੇ ਨਾਲ ਕਰਾ ਗਈ ਆ ਤੇ ਹੁਣ ਨਾ ਬੱਚਿਆਂ ਨੂੰ ਦਿੰਦੇ ਜਲੇਬੀਆਂ ਆ ਜਾਓ ਆਓ ਤੇ ਜਲੇਬੀ। ਅੱਛਾ ਜੀ, ਮਾਹਮ ਨੂੰ ਵੀ ਦੇ ਦਿੱਤੀਆਂ, ਮਾਹਮ ਲੈ ਗਈ, ਮਾਹਮ ਜਾ ਕੇ ਆਓ ਬੈਠੀ ਹੁਣ ਖਾਣ ਲਈ ਤੇ ਸ਼ਹਿਜ਼ੇਬ ਵੀ ਆ ਗਏ, ਸ਼ਹਿਜ਼ੇਬ ਨੂੰ ਦਿੰਦੇ ਹਾਂ ਛੇ ਮੰਗਦਾ 10 ਰੁਪਈਏ। ਹਾਂਜੀ 10 ਰੁਪਈਏ ਲੈ ਲਾ ਰੋਂਦਾ ਆਇਆ ਤੇ ਮਾਸ਼ਾਅੱਲਾ ਬਹੁਤ ਪਿਆਰੀਆਂ ਜਲੇਬੀਆਂ ਬਣੀਆਂ ਹੋਈਆਂ ਇੱਥੇ ਦੀਆਂ ਕਿਉਂਕਿ ਹੁਣ ਲੈ ਲਓ ਖੁਸ਼ ਹੋ ਗਿਆ ਹੁਣ ਪੈਸਿਆਂ ਨੂੰ ਦੇਖ ਕੇ ਲੈ ਲਾ ਲੈ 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 ਤੇ ਅੱਛਾ ਜੀ ਮੇਰੇ ਭੈਣ ਭਾਈਓ ਫਿਰ ਮੈਂ ਉਸਮਾਨ ਨੂੰ ਭੇਜ ਦੇ ਜਲੇਬੀਆਂ ਉੱਧਰ ਅਤੇ ਇਹ ਸੀ ਅੱਜ ਦਾ ਸਾਡਾ ਛੋਟਾ ਜਿਹਾ ਵਲੌਗ ਅਤੇ ਮੈਂ ਕਿਹਾ ਚਲੋ ਸ਼ਾਮ ਦੀ ਰੂਟੀਨ ਫਿਰ ਮੈਂ ਆਪਣੇ ਭੈਣ ਭਾਈਆਂ ਨੂੰ ਜੇ ਮੇਰੇ ਕੋਲ ਬਣਿਆ ਤਾਂ ਜ਼ਰੂਰ ਸ਼ੇਅਰ ਕਰੂੰਗੀ ਅਤੇ ਹੁਣ ਮੈਂ ਕਿਹਾ ਛੋਟਾ ਜਿਹਾ ਚਲੋ ਆਪਣੇ ਭੈਣ ਭਾਈਆਂ ਨਾਲ ਸ਼ੇਅਰ ਕਰ ਲੈਂਦੀ ਹਾਂ ਅਤੇ ਹਜੇ ਮਸਰ ਵੀ ਲੈਣ ਜਾਣੇ, ਮੈਂ ਮਸਰ ਵੀ ਹਜੇ ਲੈਣ ਗਈ ਕਿਉਂਕਿ ਮੈਂ ਸਫਾਈਆਂ ਕਰਾਉਂਦੀ ਰਹੀ ਅਤੇ ਉੱਧਰ ਨੂੰ ਨਹੀਂ ਜਾ ਹੋਇਆ ਹਜੇ ਮੇਰੇ ਕੋਲੋਂ ਅਤੇ ਉੱਧਰ ਨੂੰ ਜਾਂਦੀ ਹਾਂ ਅਤੇ ਜਾ ਕੇ ਮਸਰ ਵੀ ਲੈ ਕੇ ਆਉਂਦੀ ਹਾਂ ਬਾਜੀ ਕੋਲੋਂ ਅਤੇ ਅੱਛਾ ਜੀ ਮੇਰੇ ਭੈਣ ਭਾਈ ਇਹ ਸੀ ਸਾਡੀ ਅੱਜ ਦੀ ਵੀਡੀਓ, ਅਗਰ ਜੇ ਮੇਰੇ ਭੈਣ ਭਾਈਆਂ ਨੂੰ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਈਓ, ਕਮੈਂਟ ਬਾਕਸ ਸਾਨੂੰ ਜ਼ਰੂਰ ਦੱਸੀ, ਆਪਣੀਆਂ ਦੁਆਵਾਂ ਸਾਨੂੰ ਹੋਏ ਯਾਦ ਰੱਖੀਓ, ਅਸੀਂ ਵੀ ਆਪਣੇ ਭੈਣ ਭਾਈਆਂ ਨੂੰ ਹਰ ਟਾਈਮ ਯਾਦ ਰੱਖਦੇ, ਅੱਲਾ ਪਾਕ ਮੇਰੇ ਭੈਣ ਭਾਈਆਂ ਨੂੰ ਤੰਦਰੁਸਤੀ ਦੇਵੇ, ਸਿਹਤ ਦੇਵੇ, ਬਿਮਾਰਾਂ ਨੂੰ ਸ਼ਿਫਾ ਦੇਵੇ, ਜਿਹੜੇ ਬੇਰੁਜ਼ਗਾਰ ਅੱਲਾ ਤਾਲਾ ਰੋਜ਼ੀ ਤਸੀਲਾ ਦੇਵੇ, ਜੇ ਕੋਈ ਔਲਾਦ ਅੱਲਾ ਤਾਲਾ ਨੇਕ ਔਰ ਸਾਲੀਆ ਔਲਾਦ ਦੇਵੇ, ਜਿਹੜੇ ਬਿਮਾਰ ਅੱਲਾ ਤਾਲਾ ਕੰਮ ਵਿੱਚ ਸ਼ਿਫਾ ਦੇਵੇ, ਅੱਲਾ ਤਾਲਾ ਕੁੰਬੇ ਘਰ ਅੱਲਾ ਤਾਲਾ ਬੈਠਣੀ ਛੱਤ ਦੇ, ਅੱਲਾ ਤਾਲਾ ਸਭ ਨੂੰ ਰਿਜ਼ਕ ਹੀ ਲਾਲ ਦੇਵੇ। ਮਾਂ ਮੇਰੀ ਯੂਟਿਊਬ ਫੈਮਿਲੀ ਜਿਹੜੀ ਮੈਨੂੰ ਦੇਖਦੀ ਆ, ਪਿਆਰ ਮੁਹੱਬਤ ਮੇਰੇ ਨਾਲ ਕਰਦੀ ਆ, ਮੇਰੇ ਨਾਲ ਸਪੋਰਟ 'ਚ ਮੇਰੇ ਭੈਣ ਭਾਈ ਖੜ੍ਹੇ ਆ,
ਅੱਲਾ ਪਾਕ ਉਹਨਾਂ ਦੇ ਦੂਸਰਾ ਕਾਰੋਬਾਰ 'ਚ ਬਰਕਤ ਪਾਵੇ, ਕਾਰੋਬਾਰ 'ਚ ਇਜ਼ਾਫਾ ਕਰੇ, ਉਹਨਾਂ ਦੇ ਸਿਰ ਦੇ ਸਾਈਆਂ ਨੂੰ ਤੰਦਰੁਸਤੀ ਸਿਹਤ ਦੇਵੇ, ਕਮਾਉਣ ਵਾਲਿਆਂ ਨੂੰ ਅਤੇ ਉਹਨਾਂ ਦੇ ਬੱਚਿਆਂ ਨੂੰ ਅੱਲਾ ਤਾਲਾ ਨੇਕ ਬਣਾਵੇ, ਮਾਂ ਬਾਪ ਦਾ ਫਰਮਾਨਬਰਦਾਰ ਬਣਾਵੇ। ਅਤੇ ਤਮਾਮ ਮੇਰੀ ਯੂਟਿਊਬ ਫੈਮਿਲੀ ਮੈਨੂੰ ਬਹੁਤ ਜ਼ਿਆਦਾ ਮੈਨੂੰ ਪਿਆਰ ਮੁਹੱਬਤ ਕਰਦੀ ਆ, ਦਿਲ ਤੋਂ ਸ਼ੁਕਰੀਆ। ਅਤੇ ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ, ਸਾਨੂੰ ਇਜਾਜ਼ਤ, ਅੱਲਾ ਹਾਫਿਜ਼।